हाँ भाई दोस्तों, मेरे वालों यानी कि लखविंदर संधू वालों तुहानू सारयां नू भोला एक्सप्रैस च हथ जोड़ के सत श्री अकाल। जिवें दोस्तों तुहानू पता ही है कि सारी दुनिया के विच वर्ल्ड वाइड ही सारे हालात इदा बने पे आ कि बंदा बंदे तो डर रहा है, हाथ मिलाउण तो भी डर रहा है। सो पता नहीं ये किदा आपां कुदरत नाल जिहड़े आपां खेल खेडते रहे हैं उहे कुदरत दे गाड़ी साढ़े नाल जिहड़े आ खेल सामने आ रहे। सो साडी भी इहो ही कोशिश है, साडे वल्लों भी अरदास है, साडे पंजाब स्टार अदारे वल्लों भी हथ जोड़ के इहो ही अरदास है कि दिन चहल पहल वाले जल्दी तो जल्दी आउण, क्योंकि आपां सारे ही हस मिल लईए ते खेड मिल लईए। हैं सो अज जिद्दां तुहाडे नाल गल्लबात कर रहे हैं, प्रोग्राम साडा हुंदा हासे मजाक वाला है, पर उन्हां गल्लां करन नूं अज जी नहीं जा नहीं कर रहा है, क्योंकि हालात ही इदां दे बणे असीं कित्ते मजाक करिए, किहदे नाल मजाक करिए। सो ये भी एक बड़े वक्रे तरह का माहौल जहा बन गया कि जिहड़े कमेडियन लोग हर वेले हसदे सी हैं अज वह भी उदास होए पए आ, उन्हां नूं भी गल करन नूं जिहड़ा डर लगता कि असीं किद्दां दी गल करिए, किहदे नाल गल करिए कि साडे जिहड़े आ दिल अंदरों जिहड़े पूरे मित्रों वलूंदरे पए आ। सो चलो ये भी अपना एक पार्ट है, हैं थोड़ा बहुत जे आपां घरे भी बैठे हाँ, कोई नैट पर भी बैठे हाँ, फोनों पर भी बैठे हाँ, फेसबुकों पर भी बैठे हाँ, तो अपना जी करता कि आपां थोड़ा बहुत एंटरटेनमेंट तो करना चाहिए, नहीं तो आपां घरे बह बह के की करांगे हैं, तो बंदा अक जांदा। सो अज असी भोला एक्सप्रैस दे विच जिथे आपां सारे ही लोग घरां च बैठे हाँ, बाहर खास करके इंडिया च भी अही चलो माड़ा मोटा कित ग्रोसरी लैना हजे साढ़े खुला थोड़ा बहुत, कनेडा दे विच इंडिया दे विच जिद्दां लगा पिया सारा करफ्यू, तो बेचारे कई तो आपां ने बाहर बिल्लियां वांगू वेखी दिया है। सो अज साढ़े नाल उतों इंडिया तो दो बिल्लियां भी है, आओ आपां नूं मिलदे आ साडे यार दोस्त जुगली ते शुगली, उन्हां नाल की हालात हो रहे विचारे बैठे आ घरां च है, बहुत वधिया साडे वधिया आर्टिस्ट ने है, अजकल उन्हां दा वी हसन नूं जी कर रहा, ते आओ आपां लै चलदे आ तुहानूं इंडिया स्टूडियो दे विच जुगली शुगली हुणां नाल। होर हाँ जी जुगली शुगली जी, सत श्री अकाल जी। सत श्री अकाल, की हाल चाल है लखविंदर जी? ठीक ठाक हो? जिद्दां दे तुहाडे आ उदां दे ही साडे आ हैं, हाल ते बस इदां दे होए पए आ। इधर दो बिल्लियां ते उधर बिल्ला उधर बिल्ला, क्योंकि मेरे घर का नाम ही बिल्ला, इधर दो बिल्लियां बैठिया इधर एक बिल्ला स्टूडियो दे विच। सो बैठे हाँ तुसीं भी झाक रहे हो हैं, असीं भी झाक रहे हाँ, ये झाक झाक के दिन जिहड़े 21 दिन तुहाडे भी पूरे होने आ। सो इत्थे तुहाडे हालात किदां दे होए पए आ, की गल्लबात है, किदां तुसीं अपना जिहड़ा दिन गुजार रहे हो? देखो लखविंदर भा, बहुत वधिया स्टैप लिया अपने प्रधानमंत्री साहब ने, बड़े टाइम ते लै लिया, जे ये टाइम ते जिहड़ा स्टैप लिया ना, जे कामयाब हो गए ते असीं इस बीमारी तो जित प्राप्त कर लांगे। ये होनी होनी है जी, ये तुसीं अरदास करो कि आपां नूं ये जिहड़ी जित पूरी प्राप्त होवे, पर ये इंसान ही इंसान ना जित सकदा। देखो जी, भावें कनेडा डॉलर कमा रहे हैं, आप रुपये कमा रहे हैं, इस वे परमात्मा ने सब नूं एक बराबर प्लेटफॉर्म से खड़ा करता। बिल्कुल जी, अमीरां नूं नुकसान हो रहा है, इस वे अमीर मार हो रही है, पर गरीब मार शुरू हो गई है। जिहड़े साडे कोल यूपी बिहार तो जिहड़े बंदे आए जिन्होंने साडे सिर ते छत बनाई, हाँ वह बगैर छत तो तुरे फिरते हैं, पता नहीं 500 किलोमीटर 600 किलोमीटर पैदल, तो सरकार नूं आपां अपील करते हैं, हो सकता थोड़े कनेडा का चैनल देख के सरकार तक गल पहुंचे, उन्होंने किसी ना किसी तरीके उन्होंने घर पहुंचाया जाए, क्योंकि बीमारी ने जो करना वो तो परमात्मा ने जो करना ही है, जो असी कर सकते उन्होंने वास्ते आपां तो कुछ करिए। बिल्कुल जी, तुसी अरदास भी करो, यो भी बहुत है कि अपना बंदा अजकल तो हालात ही इदां दे बने पाओ, आपो अपनी अरदास ही करी जांदा। बिल्कुल सही गल है जी, इस टाइम जिहड़ी पोजीशन है ना, असी चलो घट सारिया सहूलत ने, जिहड़ा गरीब बंदा जिहनूं रोटी नहीं मिल रही उहदा बेचारे दा की हाल है, देख के रोना आता है कि उहनूं रोटी किदां मिलेगी, उह किदां नूं उत्थे तक मतलब उहदा करियाना किदां पहुंचेगा, जबकि जिहड़ी पुलिस की जिहड़ी एक जॉब है वह अपनी जॉब निभा रहे ने, वह बाहर नहीं निकलन दिंदे, वह मारदे ने, ते सरकार भी कुछ नहीं कर पा रही, पता नहीं आने वाला टाइम किदां दा। ये बड़ी वड्डी तुसी गल कीती है कि इस वेले जिहड़ी पोजीशन बनी पई वर्ल्ड वाइड, बंदा किसे बारे घट सोच रहा, अपने अपने बारे सोच रहा, जिहड़ी तुसी गल कीती है, तुसी अपनी गल तो पहलों ही गरीबां बारे गल कीती। सो मैनूं बहुत चंगा लगा जी जुगली शुगली जी, कि तुहाडी इस गल तो
कि जिहड़ी आपां जे आपां इहो सोच रखांगे तो मेरा ख्याल है कि वह जिहड़ा परमात्मा है वह वाहिगुरु है, क्योंकि हुण वाहिगुरु भी चेते आउंदे आ साडे कमेडी लोग अही प्रोग्राम जे कदी वाहिगुरु दा मेरा ख्याल नहीं आपां जिक्र कीता होवे कदी है। सो अज असी उस रब नूं भी याद कर रहे हैं कि सच्चे पातशाह ये जो भी है तू अल्लाह राम है रहीम है जो भी है तू बाबा है इस वक्त तू जिहड़ा दुनिया नूं एक मुठ करके ऐ सही कर दे सलामत कर दे साडी से वेले इहो ही अरदास है साडे इन्हां कमेडी शोआं च भी असीं इहो ही अरदास करांगे। बस रविंदर भा देखो साडा जिहड़ा काम है लोकां नूं हसाना जी इस वेले सारी दुनिया रो रही है इस वेले साडा हसान ते दिल नहीं करदा बिलकुल पर जे हालात ना बने साडे आ सिंगरां दा साडे कमेडियनां दा ਕੀ ਬਣੇਗਾ ਆਪਾਂ ਮਤਲਬ ਪੁੱਛਾਂਗੇ ਮਤਲਬ ਸਾਡਾ ਅੰਦਰੋਂ ਅੰਦਰ ਹਾਸੇ ਵਾਲੀਆਂ ਗੱਲਾਂ ਤਿਆਰ ਹੋ ਰਹੀਆਂ ਬੰਦੀਆਂ ਪਈਆਂ ਪਰ ਜੋ ਲੋਕਾਂ ਨਾਲ ਵਾਪਰ ਰਹੀ ਹੈ ਦੇਖੋ ਪਰਮਾਤਮਾ ਨੇ ਆਪਣੀ ਖੇਡ ਖੇਡੀ ਹੈ ਬਿਲਕੁਲ ਅਸੀਂ ਪਰਮਾਤਮਾ ਵੀ ਬੈਠੇ ਸੀਗੇ ਪਰ 100 ਸਾਲ ਬਾਅਦ ਪਰਮਾਤਮਾ ਇੱਕ ਇਹੋ ਜਿਹੀ ਬਿਮਾਰੀ ਲਿਆਂਦਾ ਕਿ ਯਾਰ ਉੱਪਰ ਵੀ ਦੇਖੋ ਥੱਲੇ ਤੁਸੀਂ ਮੋਬਾਈਲਾਂ ਵੱਲ ਲੱਗੇ ਹੋਏ ਹੋ ਬਿਲਕੁਲ ਤੁਸੀਂ ਆਪਣੇ ਟਿਕਟੋਕ ਯੂਟਿਊਬ ਤੇ ਲੱਗੇ ਹੋ ਫੇਸਬੁੱਕ ਤੇ ਲੱਗੇ ਹੋ ਥੋੜਾ ਉੱਪਰ ਦੇਖੋ ਤਾਂ ਮੈਂ ਵੀ ਹੈਗਾ ਇਹ ਬੜੇ ਕਥਾ ਵਾਚਕ ਬੜੇ ਧਾਰਮਿਕ ਸਥਾਨਾਂ ਤੇ ਬੜੀ ਜਗ੍ਹਾ ਤੇ कुछ दिन सब नूं पता लग गया जिहड़े लोग परमात्मा नूं नहीं मन्नदे ओह वी गॉड कई सारे कहण लग पए जिहड़े लोग कहिंदे सी ना कि परमात्मा बबूता कोई नहीं हैगा अज कह के दस भाई साहब आपां इक जिहड़ा जीव जीव खाण वाला बंदा जां शक मासाहारी बंदा जिंदगी विच इन्ने नूं जीव खा चुका उन्ने बंदे हाले मरे नहीं वाकई ते मैनूं ते हालात वेख के ना वेखण दिया सी आपां वेखीदा उत्ते अपने फेसबुकां दे यूट्यूब दे वगैरा ते के कोई गलियां च नहीं सारी छुनछाण है ते जिहड़े कुत्ते आ उह गलियां च सुत्ते पए आ ते उह लगदा कई वार कुत्ते वी सोचदे होणे आ कि पता नहीं कोई बंदिआं नूं कमेडी वाले चुक के लै गए आ है कि बंदा ही नहीं कोई रब रहा। सो ये हालात बिल्कुल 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 ताड़ी गल सही है जी। तो शुगली जी तुम भी कोल बैठे हो तुम भी गलबात करोगे तो इन्ने घबराया नहीं गल बननी ताड़े हौसले बुलंद होने चाहिए आ है आप सारे ही जोड़ा मैदान जोड़े आ फतेह कर सकते हैं जे रल मिल के आप गौरमेंटा जीडिया ना गौरमेंटा इन्हों का काम ही लाण करना इन्होंने तू करके दसता है है हुण तुसी गाड़ियों उन्होंने भी आखे लगो इस वेले ये नहीं सोचना कि फलाना की कर रहा फलाना एम पी की कर रहा एम एल ए की कर रहा अपने प्रधानमंत्री की कर रहा कोई मुख्यमंत्री की कर रहा है वो भी उन्होंने नाल भी आपां नूं तुरना चाहिए इस वेले कोई पार्टीबाजी कोई कुछ नहीं होना चाहिए। इस टाइम जो ना सब तो जो जरूरी है जो धार्मिक स्थान ने हाँ गुरुद्वारे ने मंदिर ने मस्जिद ने गिरजाघर ने हाँ को चढ़ावा कट्ठा हो मेरे बहुत पैसा है साडे धार्मिक स्थानां दे कोल बहुत ज्यादा पैसा बिलकुल ही रब ने ये टेस्ट इसे करके तुहाडा लिया है कि तुसी मेरे घर नूं की करना है ਤੁਸੀਂ ਮੇਰੇ ਘਰ 'ਤੇ ਪੈਸਾ ਲਾ ਲਾ ਕੇ ਮੈਨੂੰ ਰੱਬ ਕਹਿੰਦਾ ਤੁਸੀਂ ਬਣਾਈ ਜਾਂਦੇ ਆ ਮੰਦਰ ਬਣਾਈ ਜਾਂਦੇ ਆ ਗੁਰਦੁਆਰੇ ਬਣਾਈ ਜਾਂਦੇ ਆ ਜੇ ਇਹੋ ਹੀ ਹੌਸਪੀਟਲ ਬਣੇ ਹੋਏ ਰੱਬ ਤੇ ਵਸਦਾ ਹੀ ਮਾੜੀ ਥਾਂ 'ਤੇ ਆ ਜਿੱਥੇ ਗਰੀਬ ਲੋਕ ਨੇ ਜਿੱਥੇ ਇੱਦਾਂ ਦਾ ਦਿਨ ਆਉਂਦੇ ਉੱਥੇ ਤਾਂ ਰੱਬ ਵਸਦਾ ਕਿਉਂਕਿ ਰੱਬ ਨੂੰ ਯਾਦ ਵੀ ਉਦੋਂ ਹੀ ਕਰਦੇ ਰੱਬ ਨੂੰ ਹੈਂ। ਸੋ ਆਪਾਂ ਨੂੰ ਚਾਹੀਦਾ ਕਿ ਇਹਨਾਂ ਗੱਲਾਂ ਤੋਂ ਉੱਠ ਕੇ ਹੁਣ ਪਤਾ ਲੱਗਣਾ ਹੈ ਕਿ ਕੀ ਕਰ ਰਹੇ ਹਾਂ ਆਪਾਂ। ਬਿਲਕੁਲ ਗੱਲ ਜੀ ਠੀਕ ਹੈਗੀ ਫਕਰਾਂ ਦੀ ਗੁੱਲੀ 'ਚ ਰੱਬ ਵਸਦਾ ਜੇ ਤੁਸੀਂ ਰੱਬ ਤੱਕ ਤੁਸੀਂ ਆਪਣਾ ਚੜਾਵਾ ਪਹੁੰਚਾਉਣਾ ਚਾਹੁੰਦੇ ਹੋ ਤੇ ਫਕੀਰ ਦੀ ਝੁੰਪੜੀ 'ਚ ਜਾ ਕੇ ਰੋਟੀ ਦੇ ਕੇ ਆਓ ਉਹ ਵਿਚਾਰੇ ਕਿਸ ਤਰ੍ਹਾਂ ਜੀ ਰਹੇ ਹਾਲੇ ਪਰਮਾਤਮਾ ਸ਼ੁਕਰ ਹੈ ਮੌਸਮ ਥੋੜਾ ਹਾਲੇ ਗਰਮੀ ਨਹੀਂ ਹੋਈ ਭਾਈ ਸਾਹਿਬ ਜੇ ਗਰਮੀ ਹੋ ਗਈ ਉਹ ਫਕੀਰ ਦਾ ਕੀ ਬਣੇਗਾ ਵਿਚਾਰੇ ਦਾ ਹੁਣ ਗਰੀਬਾਂ ਦੀ ਝੁੱਗੀ 'ਚ ਕਿੱਦਾਂ ਜਾਣਗੇ ਹੁਣ ਤਰਫੂ ਤਾਂ ਲੱਗਾ ਪਿਆ 500 ਰੁਪਿਆ ਦਿਹਾੜੀ ਕਮਾਉਣ ਵਾਲਾ ਬੰਦਾ ਕੱਲ 500 ਖਾਂਦਾ ਸੀਗਾ ਹਾਂਜੀ ਹਾਂਜੀ ਉਹ ਕੱਲ ਕੀ ਕਰੇਗਾ ਅੱਜ 500 ਕਮਾ ਕੇ ਕੱਲ ਰੋਟੀ ਦਾ ਖਾਂਦਾ ਸੀ ਨਾ ਤੇ ਉਹਦਾ ਕੀ ਬਣੇਗਾ ਉਹ ਕੱਲ ਕਿੱਦਾਂ ਰੋਟੀ ਖਾਏਗਾ ਸਾਰੀਆਂ ਸਰਕਾਰਾਂ ਆਪਣੇ ਵੱਲੋਂ ਹਰ ਬੰਦੇ ਨੂੰ ਰੱਬ ਯਾਦ ਆ ਗਿਆ ਹਰ ਬੰਦਾ ਵਧੀਆ ਕੰਮ ਕਰ ਰਿਹਾ
ਗਰੀਬਾਂ ਦੇ ਘਰ ਤੱਕ ਰੋਟੀ ਪਹੁੰਚਾ ਰਹੇ ਆ, ਉਹ ਬੰਦੇ ਜਿਨ੍ਹਾਂ ਨੂੰ ਆਪਾਂ ਨਫ਼ਰਤ ਕਰਦੇ ਸੀਗੇ ਕਿ ਪੋਲੀਟੀਸ਼ੀਅਨ, ਜਿਹੜੇ ਪੋਲੀਟੀਸ਼ੀਅਨ ਹੈਗੇ ਬਹੁਤ ਗਲਤ ਹੈਗੇ ਆ, ਜੀ ਜੀ ਅੱਜ ਉਹ ਸ਼ਾਸਿਤ ਕਰ ਰਹੇ ਨੇ ਤੇ ਸਾਰੇ ਹੀ ਰੋਟੀ ਪਹੁੰਚਾ ਰਹੇ ਨੇ। ਹਰ ਬੰਦੇ ਦੀ ਕੋਸ਼ਿਸ਼ ਆ ਗਰੀਬਾਂ ਤੱਕ ਰੋਟੀ ਪਹੁੰਚੇ, ਪਰ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜਿਹੜੇ ਬੰਦੇ ਸੜਕਾਂ ਤੇ ਘੁੰਮਦੇ ਪਏ ਉਹਨਾਂ ਵਾਸਤੇ ਕੋਈ ਬੱਸਾਂ ਦਾ ਅਰੇਂਜਮੈਂਟ ਕਰਕੇ ਉਹਨਾਂ ਨੂੰ ਥਾਂ ਥਾਂ ਤੇ ਪਹੁੰਚਾਇਆ ਜਾਵੇ। ਇਹ ਸਾਡੇ ਮਿਲਟਰੀ ਦੇ ਹੈਲੀਕਾਪਟਰ ਪਏ ਆ ਜੰਗ ਚ ਕੰਮ ਆਣੇ, ਇਸ ਲੱਗ ਗਈ ਹੋਈ ਹੈ, ਤੁਸੀਂ ਸਮਝੋ ਵਰਡ ਵਾਰ ਲੱਗੀ ਹੋਈ ਹੈ। ਉਹਨੇ ਹੈਲੀਕਾਪਟਰ ਕੱਢੋ, ਕਿਸੇ ਕੈਂਟ ਤੋਂ ਚੁੱਕੋ, ਦੂਜੇ ਬਿਹਾਰ ਦੇ ਜਨ ਪੰਜਾਬ ਦੇ ਕੈਂਟ ਤੋਂ ਉਹਨਾਂ ਨੂੰ ਚੁੱਕੋ, ਬਿਹਾਰ ਦੇ ਕੈਂਟ ਵਿੱਚ ਉਹਨਾਂ ਨੂੰ ਪਹੁੰਚਾਓ ਸਰਕਾਰ ਤੱਕ, ਜੇ ਸਾਡੀ ਗੱਲ ਪਹੁੰਚਾ ਸਕੋ ਤੇ ਬਹੁਤ ਵਧੀਆ। ਨਾਲੇ ਨਾਲੇ ਗਰੀਬ ਹੈਲੀਕਾਪਟਰ ਚ ਹੁੰਡਾ ਲੈ ਲੈਣਗੇ। ਕਿਉਂਕਿ ਆਪਾਂ ਨੂੰ ਇੰਟਰਟੇਨਮੈਂਟ ਵੀ ਕਰਨਾ ਚਾਹੀਦਾ ਥੋੜ੍ਹਾ ਬਹੁਤਾ, ਕਿ ਨਾਲੇ ਗਰੀਬ ਜਾਰੇ ਹੈਲੀਕਾਪਟਰ 'ਚ ਹੁੰਡਾ ਲੈ ਲੈਣਗੇ, ਉੱਦਾਂ ਨੇ ਖਰੇ ਉਹਨੇ ਸਾਰੀ ਉਮਰ ਲੈਣਾ ਨਹੀਂ ਹੁੰਡਾ। ਨਾਲੇ ਵੈਸੇ ਇੱਕ ਗੱਲ ਸੰਤਾ ਜੀ, ਜੁਗਲੀ ਛੁਗਲੀ ਜੀ, ਕਿਉਂਕਿ ਸੰਤਾ ਪੰਤਾ ਵੀ ਸਾਡੇ ਮੂੰਹ 'ਚੋਂ ਨਿਕਲ ਜਾਂਦਾ, ਕਿਉਂਕਿ ਜਿੱਦਾਂ ਇੱਕ ਗੱਲ ਜ਼ਰੂਰ, ਜਿੰਨੇ ਮਰਜ਼ੀ ਨਾਂ ਚੇਂਜ ਕਰ ਲਓ, ਜੇ ਮੇਰਾ ਘਰ ਦਾ ਨਾਂ ਬਿੱਲਾ ਹੈ ਨਾ, ਤਾਂ ਮੇਰੀ ਮਾਂ ਨੇ ਮੈਨੂੰ ਬਿੱਲਾ ਹੀ ਕਹਿਣਾ ਹੈ। ਹੈਂ ਭਾਵੇਂ ਉਹ ਹੁਣ ਲੋਕ ਮੈਨੂੰ ਜੋ ਮਰਜ਼ੀ ਕਹੀ ਜਾਣ, ਮਾਂ ਵੱਲੋਂ ਉਹ ਹੀ ਬੱਬੂ ਅਤੇ ਉਹੀ ਪੱਪੂ ਅਤੇ ਉਹੀ ਟੀਟੂ ਹੈ। ਸੋ ਸਾਡੇ ਵੱਲੋਂ ਸੰਤਾ ਪੰਤਾ ਵੀ ਹੈ, ਤੁਸੀਂ ਸਾਡੇ ਵੱਲੋਂ ਜੁਗਲੀ ਛੁਗਲੀ ਵੀ ਹੈ ਤੁਸੀਂ। ਹਾਂਜੀ, ਇਹ ਜਿਹੜੀ ਬਿਮਾਰੀ ਫੈਲੀ ਹੈ ਨਾ, ਜ਼ਿਆਦਾ ਬਜ਼ੁਰਗਾਂ ਦੇ ਉੱਤੇ ਜ਼ਿਆਦਾ ਜਾਂ ਬੱਚਿਆਂ ਦੇ ਜ਼ਿਆਦਾ ਨੁਕਸਾਨ ਕਰ ਰਹੀ ਹੈ। ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਸਾਡੇ ਬਜ਼ੁਰਗ ਜਿਹੜੇ ਸਾਨੂੰ ਬਿੱਲਾ ਜਾਂ ਮੈਨੂੰ ਬੱਬੂ ਕਹਿ ਕੇ ਬੁਲਾਉਂਦੇ ਸੀ, ਉਹ ਜਿਉਂਦੇ ਰਹਿਣ। ਜੇ ਉਹ ਹੀ ਚਲੇ ਗਏ ਤਾਂ ਸਾਨੂੰ ਸਾਡੇ ਪੁਰਾਣੇ ਨਾਲ ਤੁਸੀਂ ਆਪਣੇ ਆਪ ਨੂੰ ਕਾਕਾ ਸਮਝਦੇ ਆ ਜੇ ਤੁਹਾਡੀ ਬੈਂਕ 'ਚ ਅਗਲੇ ਮਹੀਨੇ ਰਿਟਾਇਰਮੈਂਟ ਹੋਣ ਲੱਗਦੀ, ਹਜੇ ਆਪਣੇ ਆਪ ਨੂੰ ਕਾਕਾ ਸਮਝਦੇ ਆ। ਸੋ ਕਿ ਸਾਡੇ ਵਰਗਿਆਂ ਨੂੰ ਬਚਾ ਕੇ ਰੱਖਣਾ ਹੈ, ਅਤੇ ਆਪਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡੇ ਵਰਗੇ ਵੀ ਬਜ਼ੁਰਗਾਂ ਨੂੰ ਜਿਹੜਾ ਥੋੜ੍ਹਾ ਜਿਹਾ ਬਚਾ ਕੇ ਰੱਖਣ। ਵੈਸੇ ਤੁਹਾਡੀ ਗੱਲ ਬੜੀ ਵਧੀਆ ਲੱਗੀ ਹੈ ਮੈਨੂੰ ਵੈਸੇ ਜੀ। ਗੌਰਮੈਂਟ ਨੂੰ ਵੀ ਚਾਹੀਦਾ ਹੈ ਕਿ ਮੋਦੀ ਸਾਹਿਬ ਨੂੰ ਵੀ ਚਾਹੀਦਾ, ਜਿੱਦਾਂ ਉਹਨਾਂ ਨੇ ਨੋਟਬੰਦੀ ਬੰਦ ਕੀਤੀ ਸੀ ਨਾ ਜੀ, ਹੁਣ ਉਹ ਇਹ ਕਰ ਦੇਣਗਾ ਕਿ ਜਿਹਦੇ ਕੋਲ ਵੀ ਬਲੈਕ ਮਨੀ ਹੈ, ਉਹ ਜਿੰਨਾ ਵੀ ਖਰਚਾ ਕਰੂਗਾ ਗਰੀਬਾਂ ਨੂੰ ਦਊਗਾ, ਉੱਥੋਂ ਪਤਾ ਨਹੀਂ ਹੁਣ ਗਾਂ ਕੀ ਬਣਨਾ, ਪੈਸੇ ਕਢਾਉਣੇ ਆ ਦੇ ਹੈ ਗਰੀਬਾਂ ਲਈ, ਪੈਸਾ ਜੋ ਦਾਨ ਪੁੰਨ ਜੋ ਵੀ ਕਰਨਾ, ਕੋਈ ਰਾਸ਼ਨ ਲੈ ਕੇ ਦੇਣਾ ਹੈ, ਜੇ ਉਹਦੀਆਂ ਕੋਈ ਰਸੀਦਾਂ ਵੀ ਹੋਣਗੀਆਂ, ਕੁਛ ਵੀ ਹੋਣਗੀਆਂ, ਉੱਥੇ ਕੋਈ ਤੁਹਾਨੂੰ ਕੋਈ ਜਿੰਨਾ ਮਰਜ਼ੀ ਪੈਸਾ ਹੋਵੇ, ਅਸੀਂ ਉੱਥੇ ਕੁਛ ਨਹੀਂ ਕਹਾਂਗੇ, ਉਹਦੀ ਤੁਹਾਨੂੰ ਟੈਕਸ ਰਿਟਰਨ ਵੀ ਕਰਾਂਗੇ। ਕਿਉਂਕਿ ਇਸ ਹਿਸਾਬ ਨਾਲ ਪੈਸਾ ਵੀ ਬਹੁਤ ਪੈਸਾ ਲੋਕਾਂ ਕੋਲ ਘਰਾਂ 'ਚ ਪਿਆ, ਕਈਆਂ ਕੋਲ ਜਿੱਦਾਂ ਦਾ ਨੋਟਬੰਦੀ ਬੰਦ ਕੀਤੀ ਸੀ ਨਾ ਉਦੋਂ, ਅਤੇ ਕਿੰਨਾ ਪੈਸਾ ਲੋਕਾਂ ਕੋਲ ਪਿਆ, ਕਿਸੇ ਦੇ ਬੋਰੀਆਂ ਬੰਦ ਸੀ, ਹੁਣ ਵੀ ਉਹ ਐਲਾਨ ਕਰ ਦੇਣ। ਇੰਡੀਆ ਦੇ ਕਈ ਮੰਦਰ ਇਸ ਤਰ੍ਹਾਂ ਦੇ ਆ ਗਏ ਜਿਹਨਾਂ ਵਿੱਚ ਗੌਰਮੈਂਟ ਕੋਲ ਇੰਨਾ ਪੈਸਾ ਨੀਗਾ, ਮੰਦਰਾਂ ਦੇ ਜਿੰਨਾ ਪੈਸਾ ਪਿਆ, ਅਤੇ ਉਹ ਵਾਈਟ ਕਾਰਨ ਉਹਨਾਂ ਨੂੰ ਕਹਿੰਦੇ ਕੁਛ ਨਹੀਂ, ਕਹਿੰਦੇ ਭਾਵੇਂ ਤੁਹਾਡੇ ਕੋਲ ਅਰਬਾਂ ਤੇ ਭਾਵੇਂ ਖਰਬਾਂ, ਕੁਛ ਵੀ ਨਹੀਂ, ਤੁਸੀਂ ਉਹਨੂੰ ਦਾਨ ਕਰੋ, ਹੈ ਮੁੜ ਕੇ ਵੀ ਤੁਹਾਨੂੰ ਕਿੰਨੀ ਕਹਾਂਗੇ, ਉਹਨੂੰ ਵਾਈਟ ਹੀ ਕਰ ਦਿਆਂਗੇ, ਵੇਖੋ ਪੈਸਾ ਨਿਕਲਦਾ। ਬਾਕੀ ਨਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੰਮ ਚੱਲਣਾ ਉਹ ਵਕੀਲਾਂ ਦਾ ਚੱਲਣਾ ਲਖਵਿੰਦਰ ਜੀ। ਹਾਂਜੀ, ਆਪਣੇ ਜੁਗਲੀ ਛੁਗਲੀ ਜੀ, ਆਪਾਂ ਨਾ ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਆਪਾਂ ਗੱਲ ਸ਼ੁਰੂ ਕਰਦੇ ਹਾਂ, ਫਿਰ ਆਪਾਂ ਮਿਲਦੇ ਹਾਂ ਇੱਕ ਬ੍ਰੇਕ ਤੋਂ, ਅਤੇ ਤੁਸੀਂ ਵੇਖਦੇ ਰਹਿਣਾ ਪੰਜਾਬ ਸਟਾਰ ਟੀਵੀ ਵੱਲੋਂ ਭੋਲਾ ਐਕਸਪ੍ਰੈਸ, ਅਤੇ ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ। ਅੱਛਾ, ਹਾਂ ਭਾਈ ਦੋਸਤੋ, ਹਾਂ ਭਾਈ ਦੋਸਤੋ, ਲੈ ਕੇ ਪ੍ਰੋਗਰਾਮ ਭੋਲਾ ਐਕਸਪ੍ਰੈਸ ਬ੍ਰੇਕ ਤੋਂ ਬਾਅਦ ਹਾਜ਼ਰ ਹੋਏ ਹਾਂ, ਅਤੇ ਜਿੱਥੇ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਕਰੋਨਾ ਦੀ ਬਿਮਾਰੀ ਬਾਰੇ, ਹੈ ਜਿੱਦਾਂ ਦੇ ਹਾਲਾਤ ਬਣੇ ਪਏ ਆ, ਜਿੱਥੇ ਆਪਾਂ ਹੁਣ 10-15 ਮਿੰਟ ਗੱਲ ਕਰ ਲਈ ਹੈ, ਆਪਾਂ ਥੋੜ੍ਹੇ ਜਿਹੇ ਸੈਡ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਘਰੇ ਬੈਠੇ ਹਾਂ, ਲੋਕ ਫੇਸਬੁੱਕਾਂ 'ਤੇ ਬੈਠੇ ਆ, ਇੰਟਰਨੈਟ 'ਤੇ ਬੈਠੇ ਆ, ਆਪਾਂ ਨੂੰ ਐਂਟਰਟੇਨਮੈਂਟ ਵਾਲੀ ਥੋੜ੍ਹਾ ਬਹੁਤਾ ਹੱਸ ਲੈਣਾ ਵੀ ਚਾਹੀਦਾ ਜੀ। ਹੁਣ ਸਬਜ਼ੀ ਹੋਵੇ, ਸਬਜ਼ੀ ਜਿੰਨੀ ਮਰਜ਼ੀ ਵਧੀਆ ਬਣਾਈ ਹੋਵੇ, ਜੇ ਸਬਜ਼ੀ ਵਿੱਚ ਲੂਣ ਨਹੀਂ ਨਾ ਹੁੰਦਾ, ਫਿਰ ਸਬਜ਼ੀ ਸਵਾਦ ਨਹੀਂ ਬਣਦੀ, ਅਤੇ ਜੇ ਹੁਣ ਮਿੱਠੇ ਯੌਲ ਚੌਲ ਬਣਾਏ ਹੋਣ ਅਤੇ ਵਿੱਚ ਖੰਡ ਨਾ ਹੋਵੇ ਜਰਦੇ 'ਚ, ਅਤੇ ਫਿਰ ਚੌਲ ਨਹੀਂ ਸਵਾਦ ਲੱਗਦੇ। ਅਤੇ ਹੁਣ ਜਿਹੜੇ ਸਾਡੇ ਕੋਲ ਸੰਤੇ ਬੰਤੇ ਹੁਣੀ ਜੁਗਲੀ ਛੋਲੀ ਹੁਣੀ ਸਟੂਡੀਓ 'ਚ ਅਸੀਂ ਸੱਦੇ ਆ, ਅਤੇ ਜੇ ਇਹਨਾਂ ਨਾਲ ਥੋੜ੍ਹਾ ਜਿਹਾ ਮਜ਼ਾਕ ਨਹੀਂ ਹੋ ਜਾਂਦਾ, ਅਤੇ ਫਿਰ ਸਾਡਾ ਭੋਲਾ ਐਕਸਪ੍ਰੈਸ ਨਹੀਂ ਬਣਦਾ। ਅਤੇ ਹੋਰ ਸੁਣਾਓ ਜੁਗਲੀ ਛੁਗਲੀ ਜੀ, ਉਹ ਵਕੀਲਾਂ ਦੀ ਗੱਲ ਕਰ ਰਹੇ ਸੀ ਤੁਸੀਂ, ਉਹਦੇ ਬਾਰੇ ਆਪਾਂ ਗੱਲਬਾਤ ਕਰ ਲਈ। ਵਕੀਲਾਂ ਦੀ ਗੱਲ ਕਰ ਰਿਹਾ ਸੀਗਾ ਕਿ ਜਿੱਦਾਂ ਹੁਣ ਸਾਰੇ ਹਸਬੈਂਡ ਵਾਈਫ ਘਰ ਨੇ, ਲੜਾਈ ਝਗੜੇ ਬਹੁਤ ਵੱਧ ਗਏ ਵੱਧ ਗਏ, ਉਹਨਾਂ ਨੂੰ ਵਕੀਲਾਂ ਡਿਵੋਰਸ ਦੇ ਕੇਸ ਬਹੁਤ ਮਿਲਣੇ ਸ਼ੁਰੂ ਹੋ ਜਾਣੇ ਆ। ਉਹ ਕਿੱਦਾਂ
ਸਾਰੀ ਦਿਹਾੜੀ ਲੜਦੇ ਝਗੜਦੇ ਰਹਿੰਦੇ, ਜਨਾਨੀ ਉਹ ਅੱਛਾ ਡਿਵੋਰਸ ਹੋ ਜਾਂਦੇ ਆ, ਪਰ ਨਹੀਂ ਭਰਾਵਾ ਆਪਾਂ ਨੂੰ ਥੋੜ੍ਹਾ ਜਿਹਾ ਨਾ, ਵੈਸੇ ਡਿਵੋਰਸ ਤੋਂ ਵਕੀਲਾਂ ਦਾ ਵੀ ਚਲ ਬਿਜ਼ਨਸ ਹੋਊਗਾ, ਪਰ ਆਪਣੇ ਵੀ ਘਰ ਬਰਬਾਦ ਹੋਣੇ ਆ। ਮੈਂ ਤਾਂ ਥੋੜ੍ਹਾ ਜਿਹਾ ਇਹਦੇ ਬਾਰੇ ਨਾ ਇੱਕ ਹੋਰ ਹੀ ਕੰਮ ਸੋਚ ਲਿਆ, ਮੈਂ ਕਿਹਾ ਹੁਣ ਮਹੀਨਾ ਗਣਾ ਘਰ ਵਾਲੀ ਨੂੰ ਭੈਣ ਹੀ ਸਮਝੋ। ਸੋ ਥੋੜ੍ਹਾ ਜਿਹਾ ਬਚਾਅ ਹੋ ਜਾਊਗਾ, ਕਿਉਂਕਿ ਹੁਣ ਹਾਲਾਤ ਹੀ ਇੱਦਾਂ ਦੇ ਹੋਏ ਪਏ। ਭਰਾਵਾ ਕਰੀਏ ਕੀ, ਨਾਲੇ ਇੰਨਾ ਚਿਰ ਰਹਿ ਰਹਿ ਕੇ ਘਰ ਵਾਲੀ ਕੋਲੇ ਬੰਦਾ ਉੱਦਾਂ ਹੀ ਅੱਕ ਜਾਂਦਾ, ਨਾਲੇ ਉਹਦੀ ਹੁਣ ਆਪਣੇ ਆ ਸਲੂਨ ਬੰਦ ਹੋ ਗਏ ਆ, ਬਿਊਟੀ ਪਾਰਲਰ ਬੰਦ ਹੋ ਗਏ ਆ, ਅਤੇ ਉਹ ਸ਼ਕਲ ਤੋਂ ਹੀ ਪਤਾ ਲੱਗ ਜਾਂਦਾ ਕਿ ਇਹਦੀ ਸ਼ਕਲ ਕਿੱਦਾਂ ਦੀ ਹੈ। ਕੱਲ੍ਹ ਮੜਾ ਹੱਸਦਾ ਹੱਸਦਾ ਆਇਆ ਮੈਨੂੰ, ਕਹਿੰਦੀ ਬੜਾ ਹੱਸਦਾ ਬਾਹਰੋਂ ਆ ਰਿਹਾ। ਮੈਂ ਕਮਲੀਏ ਆਹ 1.5 ਸਾਲ ਹੋ ਗਿਆ ਗਵਾਂਢਣ ਮੈਨੂੰ ਐਵੇਂ ਬੇਵਕੂਫ ਬਣਾਈ ਜਾਂਦੀ, ਬੜੀ ਸਮਾਰਟ ਆਪਣੇ ਆਪ ਨੂੰ ਸਮਝਦੀ। ਮੈਂ ਕਿਹਾ ਅੱਜ ਉਹ ਮੈਂ ਬਾਹਰ ਵੇਖਿਆ ਉਹਦੀ ਸ਼ਕਲ ਤੋਂ ਪਤਾ ਲੱਗ ਗਈ ਕਿੱਦਾਂ ਦੀ ਉਹਦੀ ਸ਼ਕਲ ਆ। ਸੋ ਇਹ ਜਿਹੜੇ ਨਾ ਇਹ ਵੀ ਨਾਲ ਇੰਟਰਟੇਨਮੈਂਟ ਹੋਣਾ ਹੀ ਪੈਣੇ ਆ। ਹੋਰ ਤੁਸੀਂ ਸੁਣਾਓ ਕਿੱਦਾਂ? ਹਲੋ ਕਹਿੰਦਾ ਗੱਲ ਆ ਜੀ ਵਾਈਫ ਨਾ, ਹਾਂ ਬੱਚਿਆਂ ਨੂੰ ਕਹਿੰਦੀ ਜਲਦੀ ਸੋ ਜਾਓ ਜਲਦੀ ਸੋ ਜਾਓ, ਹਾਂ ਫਿਰ ਮੈਂ ਉੱਠਣਾ ਨਹੀਂ, ਉੱਠ ਕੇ ਫਿਰ ਸੋਣਾ। ਆਹੋ ਕੱਲ ਨੂੰ ਰੈਸਟ ਵੀ ਕਰਨੀ, ਸਵੇਰੇ ਉੱਠ ਕੇ ਰੈਸਟ ਵੀ ਕਰਨੀ ਹੈ, ਛੇਤੀ ਸੌਂ ਜਾਓ। ਵੈਸੇ ਨਾ ਕਈ ਵਾਰ ਗੱਲ ਕਰੀ ਦੀ ਪ੍ਰੋਗਰਾਮ 'ਚ ਵੀ, ਫਿਰ ਗੱਲ 'ਚੋਂ ਗੱਲ ਹੀ ਨਿਕਲਦੀ ਹੁੰਦੀ ਹੈ। ਇਹ ਨਾ ਉਹ ਕਹਿੰਦੇ ਹੁੰਦੇ ਨਾ ਟੈਲੀਵਿਜ਼ਨ 'ਚ ਅਤੇ ਰੇਡੀਓ 'ਚ ਕੀ ਫਰਕ ਹੈ। ਮੈਂ ਕਿਹਾ ਹੁਣ ਜਦੋਂ ਆਪਾਂ ਘਰੇ ਚੱਲ ਲੜਦੇ ਹਾਂ ਨਾ, ਅਤੇ ਗੁਆਂਢੀ ਸੁਣੀ ਜਾਂਦੇ ਆ, ਹੁਣ ਤਾਂ ਰੇਡੀਓ ਹੀ ਆ, ਹੁਣ ਤਾਂ ਟੀਵੀ ਬੰਦ ਹੋ ਗਏ ਇੰਡੀਆ 'ਚ, ਰੇਡੀਓ ਹੀ ਚੱਲਣ ਦਿਆ, ਕਿਉਂਕਿ ਗੁਆਂਢੀ ਆਵਾਜ਼ਾਂ ਹੀ ਸੁਣਦੇ ਆ, ਟੀਵੀ ਨਹੀਂ ਵੇਖਦੇ। ਅਤੇ ਜਦੋਂ ਗਲੀ 'ਚ ਜੁੰਡੇ ਪੁੱਟਣ ਦਏ ਹੁੰਦੇ ਆ, ਸਾਰਾ ਮੁਹੱਲਾ ਵੇਖਣ ਦਿਆ ਹੁੰਦਾ, ਉਦੋਂ ਟੀਵੀ ਹੁੰਦਾ। ਆ ਵੇਖ ਲਓ ਮੇਰੀ ਤਾਰ ਵੀ ਨਿਕਲ ਜਾਂਦੀ, ਇਹ ਵੀ ਹਾਸੇ ਮਜ਼ਾਕ ਵਾਲੀ ਗੱਲ ਹੀ ਹੈ। ਚਲੋ ਲਾਈਵ ਚੱਲ ਰਿਹਾ, ਲਾਈਵ 'ਚ ਇੱਦਾਂ ਦੀਆਂ ਗੱਲਾਂ ਹੁੰਦੀਆਂ ਹੀ ਹੈ ਜੁਗਲੀ ਜੀ। ਕਹਿੰਦੇ ਨੇ ਰੋਟੀ ਖਾਂਦੇ ਆ ਕਿਹੜੀ ਗੱਲ ਕਰਤੀ ਹੈ, ਚਲੋ ਜੰਗਲ ਪਾਣੀ ਵਾਲੇ ਸੀ। ਅੱਛਾ ਬਿਮਾਰੀ ਦੇ ਡਰ ਤੋਂ ਨਾ ਮੈਂ ਘੜੀ ਮੁੜੀ ਹੱਥ ਧੋਈ ਜਾਂਦਾ ਵਾ, ਜੀ ਨੀ ਕਰਦਾ ਹਨਾ, ਜੇ ਬਣਦੇ ਵੀ ਇਹ ਕਈ ਦਾ ਕੋਈ ਗੁੱਸਾ ਹੀ ਨਾ ਕਰ ਲਵੇ। ਆਹੋ ਗੁੱਸਾ ਨਾ ਕਰੇ ਨਵਾਂ ਜੁਟਵਾ ਲੈ, ਬੰਦਾ ਕਹਿੰਦਾ ਚੱਲ ਗੁੱਸਾ ਕਾਹਨੂੰ ਕਰਦੇ ਆ, ਤੇ ਉਦੋਂ ਹੁੰਦਾ ਜਦੋਂ ਬਿਮਾਰੀ ਹਾਲੇ ਨੀ ਪੈਂਦੀ। ਨਾਲੇ ਬਿਊਟੀ ਪਾਰਲਰ ਵਾਲਾ ਤੂੰ ਹੁਣ ਤੁਸੀਂ ਮੇਰੇ ਤੇ ਤਵਾ ਲਾਉਣ ਲੱਗ, ਚਲੋ ਜਿੱਦਾਂ ਦਾ ਵੀ ਹੈਗਾ ਪਰ ਸੁਣ ਤੇ ਲਿਆ ਕਿ ਨਹੀਂ। ਕੱਲ ਆਪਾਂ ਲਖਵਿੰਦਰ ਜੀ, ਹਾਂਜੀ ਕੱਲ ਆਪਾਂ ਸੋਚਿਆ ਅੰਦਰ ਬੈਠ ਬੈਠ ਕੇ ਆਪਾਂ ਤੰਗ ਆ ਗਏ, ਦੋਨਾਂ ਨੇ ਗਲਾਸ ਆਪਣਾ ਆਪਣਾ ਫੜਿਆ। ਅੱਛਾ ਤੇ ਅਸੀਂ ਬਾਹਰ ਕਿ ਚਲੋ ਘੁੰਮਦੇ ਫਿਰਦੇ ਥੋੜਾ ਜਿਹਾ ਇੰਜੋਏ ਕਰਦੇ ਆ, ਕਿੱਥੇ ਬਾਹਰ ਗਲਾਸ ਫੜ ਕੇ ਬਾਹਰ ਸਾਡੇ ਪਾਰਕ ਵਿੱਚ। ਅੱਛਾ ਪਾਰਕ ਕਿਤੇ ਪੁਲਿਸ ਨੀ ਪਤਾ ਨੀ ਲੱਗਾ, ਇਹਨਾਂ ਨੇ ਮੂੰਹ ਤੇ ਚਪੇੜਾ ਚਪੜਾ ਮਾਰਦੇ ਅੱਜ ਕੱਲ੍ਹ ਪੁਲਿਸ ਵਾਲੇ ਤੁਹਾਡੇ। ਨਹੀਂ ਆਪਾਂ ਫਿਰ ਵੀ ਆਪਾਂ ਮੀਡੀਆ ਦੇ ਬੰਦੇ ਆ, ਆਪਾਂ ਜਾ ਕੇ ਕਵਰੇਜ ਵੀ ਕਰਨ ਜਾਂਦੇ ਆ। ਅਸੀਂ ਬਾਹਰ ਨੂੰ ਗਲਾਸ ਫੜ ਕੇ ਨਿਕਲੇ, ਹਾਂ ਕੁੱਤਿਆਂ ਨੂੰ ਆਦਤ ਪਈ ਹੈ ਗਲਾਸ ਦੇ ਕੇ ਸੋਚਦੇ ਹੁਣ ਹੱਡੀ ਵੀ ਸੁੱਟਣਗੇ, ਤੇ ਕੁੱਤੇ ਨੂੰ ਗੁੱਸਾ ਪਾਇਆ ਉਹ ਨਹੀਂ ਖਾਧਾ, ਦੁੱਧ ਪਾਇਆ ਉਹਨੇ ਨਹੀਂ ਖਾਧਾ, ਫਿਰ ਸਾਨੂੰ ਸਮੇਂ ਲੱਗੀ ਹੈ। ਉਮੀਦ ਕਰਦਾ ਪਿਆ ਬੰਦੇ ਪਤਾ ਨੀ ਕਿਤੇ ਕੈਨੇਡਾ ਹੀ ਚਲੇ ਗਏ ਸਾਰੇ, ਅਗੇ ਰੌਲਾ ਜਿਹਾ ਪੈਂਦਾ ਕੈਨੇਡਾ ਚਲੇ ਗਏ, ਸਟੂਡੈਂਟ ਚਲੇ ਗਏ, ਮਾਂ ਪਿਓ ਵੀ ਚਲੇ ਗਏ, ਹੁਣ ਕਹਿੰਦੇ ਨੇ ਪਤਾ ਨੀ ਸਾਰੇ ਹੀ ਚਲੇ ਗਏ। ਮੈਂ ਨਾ 15-20 ਦਿਨ ਪਹਿਲਾਂ ਨਾ, ਹਾਂ ਕਿਸੇ ਬੰਦੇ ਨਾ ਹੱਥ ਮਿਲਾ ਬੈਠਾ, ਹੱਥ ਮੈਂ ਉਹਨੂੰ ਕਹਿ ਸਤਿ ਸ੍ਰੀ ਅਕਾਲ ਕੀਤੀ, ਨਮਸਤੇ ਕੀਤੀ, ਉਹ ਹਟਾ ਹੀ ਨਾ, ਮੈਂ ਹੱਥ ਮਿਲਾਇਆ ਨਾ ਜਦੋਂ, ਤੇ ਉਹ ਗੱਲ ਖਤਮ ਹੋ ਗਈ। ਬਾਅਦ ਜਦੋਂ ਬਿਮਾਰੀ ਫੈਲੀ ਮੈਂ ਉਹਨੂੰ ਰੋਜ਼ ਫੋਨ ਕਰਦਾ ਸਵੇਰੇ, ਮੈਂ ਠੀਕ ਠਾਕ ਹੈ, ਕਹਿੰਦਾ ਯਾਰ ਮੇਰੇ ਅੱਗੇ ਕਿਤੇ ਨੀ ਹੁਣ ਪੁੱਛਦਾ, ਮੈਂ ਠੀਕ ਠਾਕ ਹੈ। ਮੈਂ ਕਿਹਾ ਉਹ ਪਹਿਲਾਂ ਸੀ ਨਾ ਜਦੋਂ ਕੋਈ ਕੁੱਤਾ ਵੱਢਦਾ ਸੀ ਆਪਾਂ ਦੇਖਦੇ ਰਹਿੰਦੇ ਸੀ, ਉਹ ਕੁੱਤਾ ਮਰਿਆ ਤੇ ਨੀ ਹਲੇ ਐਵੇਂ। ਸਾਡੇ ਅਸੀਂ ਦਰਸ਼ਕਾਂ ਨਾਲ ਇਹੋ ਹੀ ਗੱਲ ਕਰ ਰਹੇ ਹਾਂ,
कि थोड़ा जिहा आपां एंटरटेनमेंट भी नाल तुहाडा कर रहे हां, नाल गल्लां बातां भी कर रहे हां। वैसे आपां चलो घरेलू गल भी करते हैं जुगली शुगली जी, हुण वैसे टाइम किदां तुहाडा घरे लंघदा, क्योंकि तुसीं कमेडियन बंदे हो, रोज़ जॉबां वाले भी बंदे हो, फिर तुसीं स्टूडियो भी जांदे सी, हैं उत्थे भी तुहाडा अपना स्टूडियो बड़ा वधिया जलंधर, ते रिकॉर्डिंगां करदे सी, हुण सारा जो काम ठप्प हो गया है, ते किदां टाइम पास कर रहे हो तुसीं? साडा तां अजे थोड़ा बहुत चलदा काम कनेडा वालिआं दा, थोड़ा बहुत चलता, चलो असी उठ के पार्क भी जा सकते हैं, जो कोई लोड़ पवे तो ग्रोसरी भी लिया सकते हैं, स्टोर खुले आ, जे कोई लोड़ पवे तुसी अपने ऑफिस आ के ऑफिस की सफाई कर सकते हैं। पता नहीं है लॉकडाउन कर देन, अज कर देन, सवेरे कर देन, कदों कर देन, पर परमात्मा मेहर करे कि दिन खुशियां वाले ही आउण, जो भी हैगा। तो तुहाडा टाइम पास किदां हुंदा? बहुत औखा लखविंदर जी, बहुत औखा टाइम पास करते हैं, सारा दिन खबर सुनते रहने, खबर सुन के फिर परेशानी हो जाती है, जो देखते हैं कि लोगों का की हाल है, कि गरीब बंदा कि पैदल तुरी जा रहे, 200 किलोमीटर 300 किलोमीटर तुर के जा रहे हैं, देख के इनकी परेशानी, असि मतलब कुछ कर नहीं पा रहे, असि कुछ कर नहीं सकते, लोग अंदर बैठे ने, बहर जाके किसी की हेल्प नहीं कर सकते। अज असि बहर गए हैं चाह अपना एक कैटन लैके नाल थोड़े गिलास डिस्पोजल लैके, कितने पुलिस वाले की लगी सी ड्यूटी, सारे चाह पिया के आए हैं, बेचारे बारिश के उ बहुत वधिया काम कर रहे हैं, बहुत वधिया काम कर रहे हैं, पर जिथे न्यूज आ रही हैं, वीडियो आ रही हैं, वो आ रही हैं, किन्ने कि थोड़ी बहुत पुलिस भी जी भी नजायज कर रही है, नजायज कर रही है, पर पुलिस वाले जो ड्यूटी लगी होंगी ना जिन्हों की, जिन्हें पता अस मरण डे अस रिस्क लैन डे मास्क बन के, जिन्हें पास मरण डे एवं जी गड़ी लाने चल जाते ना मुंडे, जे लोड़ पई ते ग्रोसरी ते भी जा सकते हैं, जे लोड़ पवे ते बैंकां नूं भी जा सकते हैं, हॉस्पिटल भी जा सकते, तुसी एमरजेंसी है कोई ते हॉस्पिटल लई भी जा सकते हैं, बाकी खाण पीण दा समान, तुसी ए नहीं कि तुहानूं डक के घर च पाया, पर तुहानूं ज्यादा बंदे नहीं इकट्ठे होने चाहिए, एक दो बंदे होवे, पर जे कोई एमरजेंसी काम है, सारे अदारे जिहड़े बंद कर दिते आ, सिर्फ ग्रोसरी स्टोर एंड रेस्टोरेंट ओनली, नो टेक आउट, टेक आउट भी नहीं, सिर्फ ओनली जिहड़े आ ड्राइव थ्रू जिहड़े हैगे, तुसी पिकअप कर सकते हो, आर्डर दे के ऑनलाइन वो ले जा सकते हो, उस तो बाद तुसी जे कोई एमरजेंसी है तो यह नहीं कि तुसी पार्कां च टब्बर लैके जाके बह जाओ, है उत्थे पार्कां च तुरे फिरो, लेकां च तुरे फिरो, ये थोड़ा जा हजे उन्हां सख्ताई नहीं वरती, पर जे नहीं हटणगे तो साडे टूडो साहब नूं सख्ताई भी वरतनी पैणी, पर लोग समझदार है थोड़े बहुते, हैं कि आप ही समझण ते वधिया, गौरमेंटां इहो सोचदियां हुंदियां कि सानूं ना स्टैप लैणे पैण, इन्हां स्टैपां तों बगैर ही स्टैप जिहड़े आ स्टैप हो जाण, बयान दिता कि बहुत जिहड़े कवरी कर रहे बहुत वधिया उन्होंने हैल्थ है, तो शो शुगर है परमात्मा का, कि जो कहते होंगे ना कि अपने घर वालों कोई ठंडी हवा आए तो यह लगता कि सारे ठंडी हवा आ जाए, सो ये आ कि जे उन्हां वालों ठंडी हवा आउणगी, जे उन्हां दा दिल टुट जाता तो साडे लई की सोचणगे, सो ये आ सानू साडे नालों पहल उन्हां दी है। पुलिस आ जा हुण बैठी है हाईवे ते, अज मैं स्टूडियो आया सी ते सिर्फ स्टूडियो वास्ते आए, रिकॉर्डिंग करन हुण जाणा तुहाडे नाल कर रहे हां, ते मैं 60-65 किलोमीटर तो आया, पर पुलिस जिहड़ी है हाईवे ते ला, पहलो तो नहीं मैं वेखी कदे, हुण हाईवे ते ला लिया, उन्हां कोल स्पीड को कारां हन ही ना, हुण कारां जिहड़ियां बहुत स्लो जा रही, तो मैक भी साडा जिहड़ा थले नूं हो जांदा, तो कारां जिहड़ियां हाईवे ते थोड़ियां जा रही हैं पर तेज़ जा रही हैं, इस करके जिहड़ी स्पीड है उन्हूं लिमिट वास्ते जिहड़ी पुलिस वो आ गई है, सो ये तो चाहिए भी थोड़ा बहुत, पर यह गल हैगी है
कि ताडे मैं सुनदिया सी इत्थे इंडिया दा कि बड़े जिहड़े मौसम है जिहड़ा आकाश है कहिंदे नीला पहली वारी वेख्या पता नहीं किन्ने चिर बाद क्योंकि प्रदूषण जिहड़ा सी धुआं सी उह बंद होण करके इंडिया विच वी आकाश जिहड़ा नीला हो गया। ਨਹੀਂ ਨਹੀਂ ਇੱਥੇ ਨਾ ਘੁੱਗੀਆਂ ਗਲਹਿਰੀਆਂ ਹਾਂ ਬਿੱਲੀਆਂ ਹੋਰ ਜਾਨਵਰ ਕਈ ਜੰਗਲੀ ਜਾਨਵਰ ਬਾਹਰ ਆਉਣੇ ਸ਼ੁਰੂ ਹੋ ਗਏ ਆ। ਇੰਨਾ ਕੁ ਵਧੀਆ ਬਾਹਰ ਮਾਹੌਲ ਲੱਗ ਰਿਹਾ ਜੇ ਬਿਮਾਰੀ ਤੋਂ ਆਪਾਂ ਮੁਕਤ ਹੋ ਗਏ। ਸਾਨੂੰ ਇਹ ਚੀਜ਼ ਰੱਬ ਨੇ ਜ਼ਰੂਰ ਸਮਝਾ ਦਿੱਤੀ ਹੈ ਕਿ ਆਪਾਂ ਪੋਲਿਊਸ਼ਨ ਵੀ ਘਟਾਈਏ। ਮਤਲਬ ਸਾਨੂੰ ਹੁਣ ਸਮਝ ਲੱਗਣੀ ਬਾਹਰ ਆ ਕੇ ਸਾਹ ਵਧੀਆ ਆ ਰਿਹਾ। ਹੋ ਸਕਦਾ ਜਿਹੜੀ ਸਾਹ ਦੀ ਬਿਮਾਰੀ ਹੈ ਹੁੰਦੀ ਹੈ, ਹੋ ਸਕਦਾ ਜਿਹੜੀ ਹੈ ਪੋਲਿਊਸ਼ਨ ਘੱਟ ਗਿਆ ਤੇ ਸ਼ਾਇਦ ਆਪਾਂ ਇਸ ਕਰਕੇ ਭੱਜ ਜਾਈਏ। ਵੈਸੇ ਇਹ ਵੀ ਹੋ ਸਕਦਾ ਕਿ ਖਾਸ ਕਰਕੇ ਇੰਡੀਆ ਨੂੰ ਕਿਉਂਕਿ ਵੇਖੋ ਜੀ ਉੱਥੇ ਬਿਮਾਰੀ 'ਤੇ ਵੀ ਕੰਟਰੋਲ ਗੌਰਮੈਂਟ ਨੇ ਬਹੁਤ ਵਧੀਆ ਕਰ ਲਿਆ ਤੁਹਾਡੇ, ਹੈ ਨਾ, ਕਰ ਰਹੀ ਹੈ, ਹੋ ਰਿਹਾ ਕਿ ਰੱਬ ਨੇ ਇੰਡੀਆ ਵਾਸਤੇ ਥੋੜ੍ਹਾ ਜਿਹਾ ਇਹ ਟ੍ਰੇਲਰ ਹੀ ਘੱਲਿਆ ਹੋਵੇ ਕਿ ਪ੍ਰਦੂਸ਼ਣ ਜੇ ਬੰਦ ਹੋਊਗਾ ਤਾਂ ਇੱਦਾਂ ਦਾ ਵਾਤਾਵਰਨ ਹੋਣਾ ਜੇ ਤੁਸੀਂ ਘੱਟ ਭੱਜੋ ਨੱਠੋਗੇ ਤਾਂ ਇੱਦਾਂ ਦਾ ਹੋਣਾ ਜੇ ਅਤੇ ਇਹਨੂੰ ਗਾਂਹ ਵਾਸਤੇ ਇੱਦਾਂ ਦਾ ਰੱਖਿਓ, ਨਹੀਂ ਤਾਂ ਫਿਰ ਮੈਂ ਇੱਦਾਂ ਦਾ ਕਰ ਦੇਣਾ ਜੇ। ਬਾਕੀ ਗੱਲ ਦੇਖੀ ਹੈ ਕਿ ਹੁਣ ਜਿਹੜਾ ਮਾਹੌਲ ਚੱਲਦਾ ਪਿਆ, ਇੰਨੇ ਕੁ ਥੱਕ ਗਏ ਹਾਂ, ਤੰਗ ਆ ਗਏ ਹਾਂ, ਹਰ ਵੇਲੇ ਲੋਕਡਾਊਨ ਘਰ ਦੇ ਅੰਦਰ ਫਸ ਕੇ ਮਤਲਬ ਤੰਗ ਆ ਗਏ। ਜਦੋਂ ਠੀਕ ਹੋ ਗਿਆ ਨਾ ਹਫ਼ਤਾ ਕੁ ਛੁੱਟੀ ਲੈ ਕੇ ਰੈਸਟ ਕਰ ਲਈ। ਹਾਂਜੀ ਪੁਰਾਣਾ ਕਹਿੰਦੇ ਤੇ ਆਪਣਾ ਟਾਈਮ ਹੀ ਜਿਹੜਾ ਬਿਲਕੁਲ ਸਮਾਪਤੀ ਵੱਲ ਹੈ ਤੇ ਆਪਾਂ ਤੁਸੀਂ ਹੋਰ 20-25 ਸੈਕਿੰਡ ਗੱਲ ਕਰ ਸਕਦੇ ਹੋ ਤੇ ਦੱਸੋ ਹੋਰ ਕੋਈ ਗੱਲਬਾਤ ਜਾਂਦੇ ਜਾਂਦੇ ਆਪਣੇ ਕੈਨੇਡਾ ਵਾਲਿਆਂ ਨੂੰ ਵਰਲਡ ਵਾਈਡ ਇੰਡੀਆ ਨੂੰ ਪੰਜਾਬ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਾਂ ਸਾਰੇ ਰਲ ਕੇ ਅਰਦਾਸ ਕਰੀਏ, ਇਹ ਭੁੱਲ ਜਾਈਏ ਕਿ ਅਸੀਂ ਗੁਰਦੁਆਰੇ ਬਣਾਈ ਜਾਣੇ ਆ, ਮੰਦਰ ਬਣਾਈ ਜਾਣੇ, ਬਿਲਡਿੰਗਾਂ ਬਣਾਈ ਜਾਣੀਆਂ। ਫਿਰ ਦੁਬਾਰਾ ਇੱਕ ਵਾਰੀ ਕਹਿੰਦੇ ਪਏ ਆ, ਜਿੰਨੀਆਂ ਵੀ ਗੋਲਕਾਂ ਮੁੱਦੀਆਂ ਮਾਰ ਦੋ, ਪੈਸੇ ਬਾਹਰ ਕੱਢ ਲਓ, ਉਹਨੂੰ ਆਟਾ ਦਾਣਾ ਲਿਆਓ, ਜਿੰਨਾ ਸੋਨਾ ਸੋਨਾ ਮੰਦਰਾਂ 'ਚ ਪਿਆ ਉਹਨੂੰ ਕੱਢ ਕੇ ਵੇਚੋ ਤੇ ਗਰੀਬਾਂ ਤੱਕ ਰੋਟੀ ਪਹੁੰਚਾਓ। ਜੇ ਆਪਾਂ ਬਿਲਕੁਲ ਠੀਕ ਹੋ ਗਏ, ਲੋਕਾਂ ਨੇ ਸ਼ੁਕਰਾਨਾ ਕਰਨਾ, ਚੜਾਵਾ 10 ਗੁਣਾ ਹੋ ਜਾਏਗਾ। ਜੇ ਬਾਅਦ ਚ ਲੋਕੀ ਘਰ 'ਚ ਵੀ ਆਪਣੇ ਅਰਦਾਸ ਸਿਰੇ ਹੋ ਕੇ ਉੱਥੇ ਅਰਦਾਸ ਕਰਦੇ, ਕਿਸੇ ਮੂਰਤੀ ਜਾਂ ਕਿਸੇ ਉੱਥੇ ਵੀ ਪੈਸੇ ਚੜਾਉਂਦੇ ਨੇ ਘਰਾਂ ਦੇ ਵੀ, ਜਿਹੜੇ ਪੈਸੇ ਇਕੱਠੇ ਪਰਮਾਤਮਾ ਦੇ ਨਾਂ ਤੇ ਉਹ ਗਰੀਬਾਂ ਨੂੰ ਦਿਓ, ਨਹੀਂ ਤਾਂ ਪੈਸੇ ਰੱਖੀ ਰਹੇ ਨੇ ਉਹ ਪਰਮਾਤਮਾ ਤੱਕ ਤਾਂ ਹੀ ਪਹੁੰਚਣਗੇ। ਤੇ ਇੱਕ ਅਰਦਾਸ ਕਰੀਏ ਜਿਹੜੀ ਗੁਰਬਾਣੀ 'ਚ ਆਪਾਂ ਕਰਦੇ ਹਾਂ, ਸਰਬੱਤ ਦਾ ਭਲਾ। ਯਾ ਸੋ ਸਰਬੱਤ ਦਾ ਭਲਾ ਸਾਡੇ ਵੱਲੋਂ ਵੀ, ਸਾਡੇ ਪੰਜਾਬ ਸਟਾਰ TV ਅਦਾਰੇ ਵੱਲੋਂ ਵੀ ਅਤੇ ਭੋਲਾ ਐਕਸਪ੍ਰੈਸ ਵੱਲੋਂ ਵੀ, ਤੁਹਾਨੂੰ ਸਾਰਿਆਂ ਨੂੰ ਇਹੋ ਹੀ ਹੈ ਕਿ ਤੁਸੀਂ ਅਰਦਾਸ ਕਰੋ ਪਰਮਾਤਮਾ ਗਾੜੀ ਅਤੇ ਆਪਣੇ ਜਿਹੜੇ ਦਿਨ ਖੁਸ਼ੀਆਂ ਭਰੇ ਆਉਣ। ਸਤਿ ਸ਼੍ਰੀ ਅਕਾਲ।